ਇਨੀ ਦਿਨੀ ਦੇਸ਼ ਦੇ ਵਿੱਚ ਯੈਸ ਬੈਂਕ ਦੇ ਸੰਕਟ ਤੋਂ ਹਰ ਕੋਈ ਜਾਣੂ ਹੈ। ਉੱਥੇ ਹੀ ਯੈਸ ਬੈਂਕ ਦੇ ਗ੍ਰਾਹਕ ਵੀ ਆਪਣੇ ਪੈਸੇ ਨੂੰ ਲੈ ਕੇ ਚਿੰਤਾ ਵਿੱਚ ਨਜ਼ਰ ਆ ਰਹੇ ਨੇ। ਅਜਿਹੇ ਵਿੱਚ ਖਬਰ ਉਹਨਾਂ ਦੇ ਲਈ ਹੈ ਕਿ ਯੈਸ ਬੈਂਕ ਦੇ ਸੰਸਥਾਪਕ ਰਾਣਾ ਕਪੂਰ ਦੀ ਹਿਰਾਸਤ ਦੀ ਮੰਗ ਕਰਦਿਆਂ ਐਨਫੋਰਸਮੈਂਟ ਡਾਇਰੈਕਟੋਰੇਟ ਨੇ ਆਪਣੀ ਪਟੀਸ਼ਨ ਵਿੱਚ ਕਿਹਾ ਹੈ ਕਿ ਮੁੱਢਲੀ ਜਾਂਚ ਵਿੱਚ ਜੋ ਕੁਝ ਸਾਹਮਣੇ ਆਇਆ ਹੈ ਉਸ ਅਨੁਸਾਰ ਕਪੂਰ 4300 ਕਰੋੜ ਰੁਪਏ ਕਮਾ ਕੇ ਕਾਲੇ ਧਨ ਨੂੰ ਚਿੱਟਾ ਕਰਨ ਦੀ ਕਾਰਵਾਈ ਵਿੱਚ ਸ਼ਾਮਲ ਨੇ। ਸੂਤਰਾਂ ਨੇ ਦੱਸਿਆ ਹੈ ਕਿ ਯੈਸ ਬੈਂਕ ਦੇ ਸਹਿ ਸੰਸਥਾਪਕ ਰਾਣਾ ਕਪੂਰ ਅਤੇ ਹੋਰਨਾਂ ਮੁਲਜ਼ਮਾਂ ਨੇ ਕਾਲੇ ਧਨ ਨੂੰ ਚਿੱਟਾ ਕਰਨ ਲਈ ਇਸ ਰਾਸ਼ੀ ਨੂੰ ਛੁਪਾ ਕੇ ਰੱਖਿਆ ਸੀ। ਈਡੀ ਦੇ ਜਾਸੂਸਾਂ ਵੱਲੋਂ ਫੰਡਾਂ ਦੀ ਦੁਰਵਰਤੋਂ ਦੀ ਜਾਂਚ ਚੱਲ ਰਹੀ ਹੈ, ਇਸ ਲਈ ਰਾਣਾ ਕਪੂਰ ਤੋਂ ਹਿਰਾਸਤ ਵਿੱਚ ਪੁੱਛਗਿੱਛ ਕਰਨ ਦੀ ਲੋੜ ਹੈ। ਸੂਤਰਾਂ ਅਨੁਸਾਰ ਇਹ ਮਾਮਲਾ ਈਡੀ ਦੀ ਇੱਕ ਹੋਰ ਜਾਂਚ ਦੌਰਾਨ ਸਾਹਮਣੇ ਆਇਆ ਜਦੋਂ ਇਹ ਪਤਾ ਲੱਗਾ ਕਿ ਯੈਸ ਬੈਂਕ ਨੇ ਅਪ੍ਰੈਲ ਜੂਨ 2018 ਦੌਰਾਨ 3700 ਕਰੋੜ ਰੁਪਏ ਦਾ ਕਰਜ਼ਾ ਪੱਤਰ ਵੇਚਿਆ ਸੀ। ਇਹ ਵੀ ਖੁਲਾਸਾ ਹੋਇਆ ਹੈ ਕਿ DHFL ਨੇ ਰਾਣਾ ਕਪੂਰ ਦੀਆਂ ਧੀਆਂ ਰੋਸ਼ਨੀ ਕਪੂਰ, ਰਾਧਾ ਕਪੂਰ ਅਤੇ ਰਾਖੀ ਕਪੂਰ ਟੰਡਨ ਦੁਆਰਾ ਚਲਾਏ DUVIPL ਨੂੰ 600 ਕਰੋੜ ਰੁਪਏ ਦਾ ਕਰਜ਼ਾ ਦਿੱਤਾ ਸੀ। ਕਪੂਰ ਦੀਆਂ 3 ਬੇਟੀਆਂ ਦੀ DUVIPL ਵਿੱਚ 100% ਹਿੱਸੇਦਾਰੀ ਹੈ। ਈਡੀ ਨੇ 6 ਮਾਰਚ ਨੂੰ ਰਾਤ 11 ਵਜੇ ਕਪੂਰ ਦੇ ਘਰ ਦੀ ਤਲਾਸ਼ੀ ਲਈ ਸੀ ਅਤੇ ਉਸਨੂੰ ਜਾਂਚ ਦੇ ਲਈ ਨਾਲ ਲੈ ਗਈ ਸੀ। ਦੱਸ ਦਈਏ ਕਿ ਈਡੀ ਨੇ ਰਾਣਾ ਕਪੂਰ ਨੂੰ 30 ਘੰਟੇ ਚੱਲੀ ਪੁੱਛਗਿੱਛ ਵਿੱਚ ਸਹਿਯੋਗ ਨਾ ਦੇਣ ਕਾਰਨ ਗ੍ਰਿਫਤਾਰ ਕੀਤਾ ਸੀ। ਛੁੱਟੀ ਵਾਲੇ ਦਿਨ ਅਦਾਲਤ ਦੇ ਜੱਜ SKR ਸੁਲੰਖੇ ਨੇ ਕਪੂਰ ਨੂੰ 11 ਮਾਰਚ ਤੱਕ 3 ਦਿਨਾਂ ਦੇ ਲਈ ਈਡੀ ਦੀ ਹਿਰਾਸਤ ਵਿੱਚ ਭੇਜਿਆ ਸੀ। ਈਡੀ ਨੇ ਕਪੂਰ ਦੀ ਬੇਟੀ ਰੋਸ਼ਨੀ ਕਪੂਰ ਨੂੰ 8 ਮਾਰਚ ਨੂੰ ਕਪੂਰ ਦੇ ਪਰਿਵਾਰ ਖਿਲਾਫ ਲੁੱਕਆਊਟ ਨੋਟਿਸ ਜਾਰੀ ਕਰਨ ਤੋਂ ਬਾਅਦ ਲੰਡਨ ਲਈ ਉਡਾਣ ਭਰਨ ਤੋਂ ਰੋਕ ਦਿੱਤਾ ਸੀ। ਦੂਜੇ ਪਾਸੇ ਜੇਕਰ ਗੱਲ ਕਰੀਏ ਇਸ ਮਾਮਲੇ ਤੇ ਗਰਮਾਈ ਹੋਈ ਰਾਜਨੀਤੀ ਦੀ, ਤਾਂ ਹਰ ਵਾਰ ਕਾਂਗਰਸ ਦੇ ਘੋਟਾਲਿਆਂ ਦੇ ਨਾਲ ਨਾਤਾ ਹੋਣ ਦੀ ਗੱਲ ਕਹੀ ਜਾਂਦੀ ਹੈ। ਜਦਕਿ ਯੈਸ ਬੈਂਕ ਦਾ ਸੰਕਟ ਸਾਹਮਣੇ ਆਉਣ ਤੋਂ ਬਾਅਦ ਹੁਣ ਭਾਰਤੀ ਜਨਤਾ ਪਾਰਟੀ ਅਤੇ ਕਾਂਗਰਸ ਵਿਚਾਲੇ ਦੂਸ਼ਣਬਾਜ਼ੀ ਦਾ ਦੌਰ ਸ਼ੁਰੂ ਹੋ ਗਿਆ। ਭਾਰਤੀ ਜਨਤਾ ਪਾਰਟੀ ਨੇ ਰਾਣਾ ਕਪੂਰ ਵੱਲੋਂ ਪ੍ਰਿਯੰਕਾ ਗਾਂਧੀ ਵਾਡਰਾ ਤੋਂ 2 ਕਰੋੜ ਰੁਪਏ ਵਿੱਚ ਖਰੀਦੀ ਗਈ ਇੱਕ ਪੇਂਟਿੰਗ ਦਾ ਜ਼ਿਕਰ ਕਰਕੇ ਕਾਂਗਰਸ ਉੱਤੇ ਨਿਸ਼ਾਨਾ ਬਿੰਨਿਆ ਸੀ, ਜਿਸ ਤੋਂ ਬਾਅਦ ਈਡੀ ਨੇ 2 ਕਰੋੜ ਰੁਪਏ ਦੀ ਪੇਂਟਿੰਗ ਜ਼ਬਤ ਕਰ ਲਈ। ਇਸ ਦੇ ਨਾਲ ਹੀ ਕੇਂਦਰੀ ਮੰਤਰੀ ਰਵੀ ਸ਼ੰਕਰ ਪ੍ਰਸਾਦ ਨੇ ਕਿਹਾ ਕਿ ਯੈਸ ਬੈਂਕ ਦੀ ਇਸ ਸਥਿਤੀ ਦਾ ਕਾਰਨ ਬਣਨ ਵਾਲੇ ਕਰਜ਼ੇ ਉਦੋਂ ਦਿੱਤੇ ਗਏ ਸਨ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਅਤੇ ਵਿੱਤ ਮੰਤਰੀ ਪੀ ਚਿਦੰਬਰਮ ਸਨ। ਉਹਨਾਂ ਨੇ ਪੂਰੇ ਘੁਟਾਲੇ ਦਾ ਸਿਹਰਾ ਕਾਂਗਰਸ ਸਰਕਾਰ ਦੇ ਸਿਰ ਬੰਨਿਆ ਏ। ਬਿਊਰੋ ਰਿਪੋਰਟ। ਵਧੇਰੇ ਖਬਰਾਂ ਲਈ ਤੁਸੀਂ ਵੇਖਦੇ ਰਹੋ ਅਜੀਤ ਵੈਬ TV।